ਦੇਖੋ ਉਹਨਾਂ ਦੀ ਕਮੀ ਸਾਨੂੰ ਸਦਾ ਹੀ ਰਹਿਣੀ ਰਹਿਣੀ ਆ, ਪਰ ਉਹਨਾਂ ਦੇ ਕੰਮ ਉਹਨਾਂ ਦੀ ਚੰਗਿਆਈ ਅਜੇ ਵੀ ਸਮਾਜ 'ਚ ਆ। ਔਰ ਜੇ ਮੈਂ ਜਿਸ ਵੀ ਮੁਕਾਮ 'ਤੇ ਆਪਣੀ ਜ਼ਿੰਦਗੀ 'ਚ ਪਹੁੰਚਾਂਗਾ, ਮੇਰੇ ਪਿਤਾ ਦਾ ਸਭ ਤੋਂ ਵੱਡਾ ਹੱਥ ਹੋਵੇ। ਕਿ ਲੋਕਾਂ ਨੇ 10 ਸਾਲ ਦਾ ਬਾਦਲ ਰਾਜ ਦੇਖਿਆ, 4.5 ਸਾਲ ਦਾ ਕੈਪਟਨ ਰਾਜ ਦੇਖਿਆ, ਔਰ ਆਹ 2-3 ਮਹੀਨੇ ਦਾ ਚੰਨੀ ਰਾਜ ਵੀ ਦੇਖ ਲਿਆ। ਲੋਕਾਂ ਨੂੰ ਲਾਰਿਆਂ ਬੂਟਿਆਂ ਤੋਂ ਅਤੇ ਝੂਠੇ ਵਾਅਦਿਆਂ ਤੋਂ ਸਵਾਹ ਕੁਛ ਨਹੀਂ ਮਿਲਿਆ। ਜਿਹੜੇ ਸਾਡੇ ਬਜ਼ੁਰਗ ਦੀ ਪਿੰਡਾਂ 'ਚੋਂ ਬਾਹਰ ਨਹੀਂ ਗਏ, ਉਹ 1-1 ਸਾਲ ਦਿੱਲੀ ਦੇ ਬਰੂਹਾਂ 'ਤੇ ਬੈਠੇ ਰਹੇ ਆ। ਵਰਲਡ ਲੈਵਲ ਦੇ ਇੰਟਲੈਕਚੁਅਲਸ ਦੀਆਂ ਉਹਨਾਂ ਨੇ ਗੱਲਾਂ ਸੁਣੀਆਂ ਨੇ, ਇੱਕ ਨਵੀਂ ਲੀਡਰਸ਼ਿਪ ਤਿਆਰ ਹੋਈ ਆ। ਔਰ ਬਦਲਾਅ ਜਿਹੜਾ ਜਿਹੜੇ ਪੰਜਾਬ 'ਚ ਆਇਆ, ਅਤੇ ਸਭ ਤੋਂ ਵੱਡਾ ਕਾਰਨ ਉਹਦਾ ਕਿਸਾਨ ਅੰਦੋਲਨ ਹੋਇਆ। ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਉਮੀਦਵਾਰਾਂ ਦੀ ਜਿਹੜੀ ਇੱਕ ਸੂਚੀ ਜਾਰੀ ਕੀਤੀ ਗਈ, ਜਿਹਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੀ ਜੇ ਗੱਲ ਕਰੀਏ ਅਤੇ ਬਟਾਲਾ ਹਲਕਾ ਜਿੱਥੇ ਫਤਿਹਗੜ੍ਹ ਚੂੜੀਆਂ ਜਾਂ ਗੁਰਦਾਸਪੁਰ ਜਾਂ ਦੀਨਾਨਗਰ ਜਿੱਥੇ ਉਮੀਦਵਾਰ ਲੜਾਉਣੇ, ਉੱਥੇ ਕਾਦੀਆਂ ਦਾ ਵੀ ਉਮੀਦਵਾਰ ਲੜਿਆ, ਜਿਹਦੇ ਵਿੱਚ ਜਿਹੜੇ ਇੱਕ ਯੂਥ ਚਿਹਰਾ ਜਾਂ ਇੱਕ ਕਹਿ ਸਕਦੇ ਕਿ ਇੱਕ ਪੰਥਕ ਪਰਿਵਾਰ ਦੇ ਇੱਕ ਨੌਜਵਾਨ ਜਗਰੂਪ ਸਿੰਘ ਸੇਖਵਾਂ ਨੂੰ ਜਿਹੜਾ ਹੈ ਚੋਣ ਮੈਦਾਨ 'ਚ ਉਤਾਰਿਆ ਗਿਆ, ਜਿੱਥੇ ਕਿ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਿਆ ਕਿ ਚਾਹੇ ਸੇਵਾ ਸਿੰਘ ਸੇਖਵਾਂ ਦਾ ਜਿਹੜਾ ਦੇਹਾਂਤ ਹੋ ਗਿਆ, ਉਸ ਤੋਂ ਪਹਿਲਾਂ ਉਹ ਆਮ ਆਦਮੀ ਪਾਰਟੀ ਨੂੰ ਸਮਰਪਿਤ ਹੋ ਚੁੱਕੇ ਸੀ। ਉਹਨਾਂ ਦਾ ਸਾਫ਼ ਕਹਿਣਾ ਸੀ ਕਿ ਉਹ ਪੂਰਾ ਪਰਿਵਾਰ ਆਮ ਆਦਮੀ ਪਾਰਟੀ ਨੂੰ ਸਮਰਪਿਤ ਆ, ਔਰ ਉਸੇ ਦੇ ਹੀ ਚੱਲਦੇ ਅੱਜ ਜਿਹੜਾ ਜਗਰੂਪ ਸਿੰਘ ਸੇਖਵਾਂ ਨੂੰ ਇਸ ਚੋਣ ਮੈਦਾਨ 'ਚ ਉਤਾਰਿਆ। ਔਰ ਪਹਿਲੀ ਇਹ ਉਹਨਾਂ ਦੀ ਇੱਕ ਇਹ ਕਹਿ ਸਕਦੇ ਕਿ ਪਹਿਲੀ ਇਲੈਕਸ਼ਨ ਹੋਵੇਗੀ। ਉਹ ਅੱਜ ਪਹੁੰਚੇ ਨੇ ਆਪਣੇ ਪਰਿਵਾਰ ਦੇ ਵਿੱਚ, ਜਿਵੇਂ ਹੀ ਇੱਕ ਟਿਕਟ ਅਨਾਊਂਸ ਹੁੰਦੀ ਹੈ ਅਤੇ ਚੰਡੀਗੜ੍ਹ ਤੋਂ ਉਹ ਪਹੁੰਚੇ ਨੇ ਆਪਣੇ ਪਰਿਵਾਰ 'ਚ। ਆਪਾਂ ਗੱਲ ਕਰਦੇ ਹਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਔਰ ਉਹਨਾਂ ਨਾਲ ਵੀ ਕਿ ਕਿਵੇਂ ਦਾ ਇੱਕ ਮਾਹੌਲ ਆ, ਉਹ ਕਿਵੇਂ ਦੇਖਦੇ ਨੇ ਕਿ ਕਿਵੇਂ ਚੋਣ ਰਹੇਗੀ, ਕਿਵੇਂ ਦੀ। ਮੈਡਮ ਐਕਸਕਿਊਜ਼ ਮੀ, ਤੁਸੀਂ ਘਰ ਦੇ ਵੱਡੇ ਮੈਂਬਰ ਔਰ ਸੇਵਾ ਸਿੰਘ ਸੇਖਵਾਂ ਦੀ ਇਲੈਕਸ਼ਨ ਮੈਂ ਖੁਦ ਦੇਖਦਾ ਰਿਹਾ ਕਿ ਤੁਸੀਂ ਕਾਫੀ ਇਹ ਕਹਿ ਸਕਦੇ ਕਿ ਯੂ ਆਰ ਦਾ ਮਾਸਟਰ ਮਾਈਂਡ ਐਟ ਟਾਈਮ ਆਲਸੋ ਉਸ ਇਲੈਕਸ਼ਨ ਕੈਂਪੇਨ। ਹੁਣ ਬ੍ਰਦਰ ਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ, ਫਾਦਰ ਅਨਫੋਰਚੁਨੇਟਲੀ ਪਰਿਵਾਰ 'ਚ ਨਹੀਂ, ਕਿਵੇਂ ਦੀ ਇੱਕ ਕੈਂਪੇਨ। ਅਸੀਂ ਪਹਿਲੇ ਵੀ ਇਲੈਕਸ਼ਨਾਂ ਲੜਦੇ ਰਹੇ, ਹੁਣ ਵੀ ਅਸੀਂ ਇਲੈਕਸ਼ਨ ਲੜਾਂਗੇ। ਅਸੀਂ ਬੜੇ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਕਰਦੇ, ਲੋਕਾਂ ਤੋਂ ਵੋਟਾਂ ਦੀ ਬੇਨਤੀ ਕਰਾਂਗੇ ਅਤੇ ਲੋਕਾਂ ਤੋਂ ਇਹ ਆਸ ਰੱਖਦੇ ਹਾਂ ਕਿ ਉਹ ਇੱਕ ਚੰਗੇ ਉਮੀਦਵਾਰ ਦੀ ਚੋਣ ਕਰ। ਸਾਨੂੰ ਪਤਾ ਹੀ ਹੈ ਕਿ ਜਗਰੂਪ ਦੇ ਕੰਪੀਟੀਸ਼ਨ ਵਿੱਚ ਕਿਹੋ ਜਿਹੇ ਕੈਂਡੀਡੇਟ ਨੇ, ਇਹ ਲੋਕਾਂ ਨੂੰ ਆਪਣੀ ਜ਼ਮੀਰ ਦੀ ਆਵਾਜ਼ ਸਮਝ ਕੇ ਇੱਕ ਚੰਗੇ ਕੈਂਡੀਡੇਟ ਨੂੰ ਉਮੀਦਵਾਰ ਚੁਣਨਾ ਚਾਹੀਦਾ ਹਲਕਾ ਕਾਦੀਆਂ ਤੋਂ। ਤੁਸੀਂ ਕਾਦੀਆਂ ਹਲਕੇ ਨੂੰ ਆਪ ਵੀ ਇੱਥੋਂ ਦੇ ਜਨ ਪਾਲ ਜਿਵੇਂ ਅਸੀਂ ਪਹਿਲਾਂ ਚੱਲਦੇ ਆਏ ਸੀ, ਸਾਰੀ ਟੀਮ ਪੁਰਾਣੀ, ਮੇਰੀ ਵੀ ਟੀਮ ਉਹ ਉੱਦਾਂ ਹੀ ਆ, ਉੱਥੇ ਹੀ ਨੇ। ਅਸੀਂ ਅਲੱਗ ਅਲੱਗ ਪਰਿਵਾਰਕ ਮੈਂਬਰ ਸਾਰੇ, ਅਸੀਂ ਅਲੱਗ ਅਲੱਗ ਪਿੰਡ ਲੈ ਲੈਂਦੇ ਸੀ, ਜਿਵੇਂ 20 ਪਿੰਡ ਕਿਸੇ ਨੇ ਲੈ ਲਏ, 20-25 ਪਿੰਡ ਕਿਸੇ ਨੇ ਲੈ ਲਏ, ਇਸੇ ਤਰੀਕੇ ਨਾਲ ਹੀ ਅਸੀਂ ਹੁਣ ਵੀ ਚੱਲਾਂਗੇ। ਸਾਡੇ ਵਰਕਰ, ਸਾਡੇ ਸਮਰਥਕ ਸਾਰੇ ਉਸੇ ਤਰ੍ਹਾਂ ਸਾਡੇ ਨਾਲ ਖੜੇ ਨੇ, ਸਾਨੂੰ ਬੜਾ ਸਾਥ ਮਿਲਦਾ ਰਿਹਾ ਉਹਨਾਂ ਦਾ ਪਹਿਲੇ ਵੀ ਅਤੇ ਹੁਣ ਵੀ। ਅਸੀਂ ਆਸ ਕਰਦੇ ਹਾਂ ਕਿ ਉਸੇ ਜੋਸ਼ 'ਚ ਨਾਲ ਉਹ ਸਾਡੇ ਨਾਲ ਤੁਰਨਗੇ ਅਤੇ ਅਸੀਂ ਆਪਣੀ ਕੰਪੇਨ ਜਿਵੇਂ ਪਹਿਲੇ ਚੱਲਦੇ ਸੀ ਉਸੇ ਹਿਸਾਬ ਨਾਲ ਹੀ ਅਸੀਂ ਇਹ ਲੜਾਈ ਲੜਾਂਗੇ। ਪਿਤਾ ਜੀ ਕਿਤੇ ਨਾ ਕਿਤੇ ਅੱਜ ਸ਼ਾਇਦ ਉਹ ਕੰਮ ਬਹੁਤ ਕੋਈ ਪਲ ਹੋਏਗਾ ਜਦੋਂ ਸਾਨੂੰ ਉਹਨਾਂ ਦੀ ਕਮੀ ਨਹੀਂ ਮਹਿਸੂਸ ਹੁੰਦੀ, ਪਰ ਉਹ ਚਲੋ ਵਾਹਿਗੁਰੂ ਦਾ ਭਾਣਾ ਆ, ਉਹ ਸਾਨੂੰ ਮੰਨਣਾ ਪੈਣਾ ਸੀ। ਬਿਲਕੁਲ, ਮੈਂ ਹੋਰ ਵੀ ਜਿਹੜੇ ਪਰਿਵਾਰ ਦੇ ਮੈਂਬਰਸ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਹ ਕਿਵੇਂ ਦੀ ਇੱਕ ਇਲੈਕਸ਼ਨ ਕੈਂਪੇਨ ਹੋਊਗੀ, ਕਿਉਂਕਿ ਜਿੱਥੇ ਜਗਰੂਪ ਸਿੰਘ ਸੇਖਵਾਂ ਅੱਜ ਇੱਕ ਉਮੀਦਵਾਰ ਦੇ ਤੌਰ 'ਤੇ ਪਹਿਲਾਂ ਚਾਹੇ ਉਹ ਚਾਹੇ ਪਿਤਾ ਦੇ ਨਾਲ ਚਾਹੇ ਸਿਆਸਤ ਦੇ ਵਿੱਚ ਪਹਿਲਾਂ ਹੀ ਆ ਚੁੱਕੇ ਨੇ, ਔਰ ਐਜ਼ ਜੇ ਆਪਾਂ ਕਹੀਏ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਵੀ ਜ਼ਿੰਮੇਵਾਰੀ ਨਿਭਾ ਚੁੱਕੇ ਨੇ, ਔਰ ਹੋਰ ਵੀ ਜਿਹੜੀਆਂ ਯੂਥ ਆਗੂ ਦੀਆਂ ਜ਼ਿੰਮੇਵਾਰੀਆਂ ਔਰ ਹਲਕੇ ਦੇ ਵਿੱਚ ਵੱਖ ਵੱਖ ਤਰੀਕੇ ਨਾਲ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਆਪਾਂ ਪਰਿਵਾਰ ਨਾਲ ਵੀ ਗੱਲ ਕਰਦੇ ਕਿ ਕਿਵੇਂ ਦਾ ਉਹ ਸੋਚਦੇ ਨੇ, ਉਹਦੇ ਮਦਰ ਨੇ ਉਹਨਾਂ ਨਾਲ ਵੀ ਗੱਲ ਕਰਦੇ ਕਿ ਕਿਵੇਂ ਦਾ ਉਹ ਮਨ ਦੇ ਵਿੱਚ ਉਹਨਾਂ ਦੇ ਖਿਆਲ ਆ। ਖੁਸ਼ੀ ਦੀ ਗੱਲ ਆ, ਬਹੁਤ ਜੀਵਨ ਸਾਥੀ ਨੌਜਵਾਨਾਂ ਚ ਬੇਰੋਜ਼ਗਾਰੀ ਆ, ਬੱਚੇ ਸਾਡੇ ਬਾਹਰ ਦੇ ਮੁਲਕਾਂ ਨੂੰ
ਤਾਂ ਹੁੰਦੇ ਜਾ ਰਹੇ ਆ, ਉਹਨਾਂ ਨੂੰ ਬਚਾਉਣਾ, ਇੱਥੇ ਕੋਈ ਪ੍ਰਾਈਵੇਟ ਐਗਰੋ ਬੇਸਡ ਇੰਡਸਟਰੀ ਲਿਆਈਏ, ਧਾਰੀਵਾਲ ਵਾਲੀ ਮਿੱਲ ਨੂੰ ਰਿਵਾਈਵ ਕਰੀਏ ਕਿ ਇੰਪਲੋਇਮੈਂਟ ਜਨਰੇਸ਼ਨ ਜਿਹੜੀ ਆ ਉਹ ਬੜੀ ਜ਼ਰੂਰੀ, ਉਸ ਤੋਂ ਵੱਧ ਹੋਏਗੀ ਜੀ। ਬਿਲਕੁਲ, ਇਹ ਸਨ ਸਾਡੇ ਨਾਲ ਰੂਪ ਸਿੰਘ ਸੇਖਵਾਂ, ਜਿਨ੍ਹਾਂ ਜੋ ਦੁੱਖ ਸਾਨੂੰ ਲੱਗਾ ਉਹ ਭੁਲਾਤ ਨਹੀਂ ਸਕਦੇ, ਤਾਂ ਉਹ ਘਾਟ ਪੂਰੀ ਹੋ ਸਕਦੀ ਹੈ, ਲੇਕਿਨ ਅਸੀਂ ਹਰ ਕੰਮ ਵਿੱਚ ਵੱਧ ਚੜ ਕੇ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਕਹਿਣਾ ਹੈ ਕਿ ਇਸ ਹਲਕੇ ਦੇ ਵਿੱਚ ਸਿਰਫ ਤੇ ਸਿਰਫ ਦੋ ਹੀ ਪਰਿਵਾਰ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ, ਸਾਰਾ ਪਰਿਵਾਰ ਬੜੇ ਜੋਸ਼ ਨਾਲ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਆਪਣੇ ਸੇਵਾ ਸਿੰਘ ਸੇਖਵਾਂ ਨੇ ਦੇਖੇ, ਜਗਰੂਪ ਸਿੰਘ ਸੇਖਵਾਂ ਨਾਲ ਗੱਲ ਕਰਦੇ ਹਾਂ, ਸੇਖਵਾਂ ਜਰੂਰ ਪੂਰਾ ਕਰਾਂਗਾ, ਅਗਰ ਕਿਵੇਂ ਦੇਖਦੇ ਹੋ ਅੱਜ ਜਨਤਾ ਉਹਨਾਂ ਨੂੰ ਸੇਵਾ ਦਾ ਮੌਕਾ ਜੋ ਟਿਕਟ ਅਨਾਉਂਸ ਦੇਖਾਂ ਹੁਣ ਇਹ ਹੋਏਗਾ ਇੱਕ ਮਾਨਸ ਸਮੇਂ ਦੇ ਵਿੱਚ ਪੱਕਾ ਕਾਦੀਆਂ ਦੇ ਵੋਟਰ ਬੜੀ ਬੜੀ ਦੇਰ ਤੋਂ ਵੇਟ ਕਰ ਰਹੇ ਸੀ ਕਿ ਕਦੋਂ ਅਨਾਉਂਸਮੈਂਟ ਹੋਵੇ, ਸੋ ਅਸੀਂ ਵੀ ਉਦੋਂ ਕਿਤੇ ਖੁਸ਼ੀ ਦੇ ਪਾਠ ਤੇ ਬੈਠੇ ਸੀਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਸੀ ਔਰ ਉਸ ਵੇਲੇ ਹੀ ਅਨਾਊਂਸਮੈਂਟ ਹੋਈ, ਔਰ ਮਨ ਨੂੰ ਬਹੁਤ ਖੁਸ਼ੀ ਹੋਈ ਕਿ ਜਿਹੜੇ ਚੀਜ਼ ਦੀ ਸਾਨੂੰ ਵੀ ਇੰਤਜ਼ਾਰ ਸੀ ਔਰ ਸਾਡੇ ਜਿਹੜੇ ਸਪੋਰਟਰ ਸੀ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ, ਉਹ ਪਲ ਖਤਮ ਹੋਏ ਔਰ ਪਾਰਟੀ ਨੇ ਦਾਸ ਨੂੰ ਉਮੀਦਵਾਰ ਵਜੋਂ ਐਲਾਨਿਆ। ਅੱਜ ਪਿਤਾ ਨਹੀਂ ਹੈ ਨਾਲ, ਲੇਕਿਨ ਇੱਕ ਮਨ 'ਚ ਉਹ ਜਦੋਂ ਤੁਸੀਂ ਤੁਰੇ ਇਸ ਸਿਆਸਤ ਦੇ ਵਿੱਚ ਉਂਗਲ ਫੜ ਕੇ ਤੋਰੇ, ਅੱਜ ਕਿਵੇਂ ਦਾ ਇੱਕ ਮਨ 'ਚ? ਦੇਖੋ, ਉਹਨਾਂ ਦੀ ਕਮੀ ਸਾਨੂੰ ਸਦਾ ਹੀ ਰਹਿਣੀ ਰਹਿਣੀ ਆ, ਪਰ ਉਹਨਾਂ ਦੇ ਕੰਮ ਉਹਨਾਂ ਦੀ ਚੰਗਿਆਈ ਅਜੇ ਵੀ ਸਮਾਜ 'ਚ ਆ, ਔਰ ਜੇ ਮੈਂ ਜਿਸ ਵੀ ਮੁਕਾਮ 'ਤੇ ਆਪਣੀ ਜ਼ਿੰਦਗੀ 'ਚ ਪਹੁੰਚਾਂਗਾ, ਮੇਰੇ ਪਿਤਾ ਦਾ ਸਭ ਤੋਂ ਵੱਡਾ ਹੱਥ ਉਹਦੇ 'ਚ ਹੋਊਗਾ। ਬਿਲਕੁਲ, ਤੁਸੀਂ ਯੂਥ ਕੈਂਡੀਡੇਟ ਹੋ, ਇੱਕ ਨੌਜਵਾਨ ਹੋ, ਖੁਦ ਨੌਜਵਾਨ ਹੋ, ਔਰ ਹਲਕੇ ਦੀ ਵੀ ਇੱਕ, ਚਾਹੇ ਪਾਰਟੀ ਦੇ ਮੈਨੀਫੈਸਟੋਸ ਹੁੰਦੇ, ਲੇਕਿਨ ਆਪਣੇ ਆਪਣੇ ਹਲਕੇ ਦੇ ਕੋਈ ਨਾ ਕੋਈ ਮੈਨੀਫੈਸਟੋਸ ਜਾਂ ਇੱਕ ਮੁੱਦੇ ਹੁੰਦੇ, ਕਿਵੇਂ ਦੇ ਮੁੱਦੇ ਦੇਖਦੇ? ਵੇਖੋ, ਸਭ ਤੋਂ ਵੱਡਾ ਨਸ਼ਿਆਂ ਦਾ ਮੁੱਦਾ ਕਿ ਕਾਦੀਆਂ ਹਲਕੇ ਨੂੰ ਅਸੀਂ ਨਸ਼ਾ ਮੁਕਤ ਕਰਨਾ, ਇੱਥੇ ਸਭ ਤੋਂ ਜ਼ਿਆਦਾ ਨਸ਼ਾ। ਦੂਸਰਾ ਇੰਪਲੋਇਮੈਂਟ ਨੌਜਵਾਨਾਂ ਦੀ, ਤੀਸਰਾ ਮਸਲਾ ਜਿੱਦਾਂ ਧਾਰੀਵਾਲ ਵਾਲੀ ਮਿੱਲ ਅਸੀਂ ਰਿਵਾਈਵ ਕਰਵਾਉਣੀ ਆ, ਕਾਦੀਆਂ ਤੋਂ ਜਿਹੜਾ ਬਿਆਸ ਦਾ ਰੇਲ ਲਿੰਕ ਰਿਵਾਈਵ ਕਰਨਾ, ਸ਼ਹਿਰਾਂ 'ਚ ਅਜੇ ਸੀਵਰੇਜ ਨਹੀਂ ਪਿਆ ਹੋਇਆ, ਹੋਰ ਵੀ ਬੜੇ ਇਸ ਤਰ੍ਹਾਂ ਦੇ ਲੋਕਲ ਜਿਹੜੇ ਮਸਲੇ ਆ ਉਹ ਅਸੀਂ ਹੱਲ ਕਰਾਂ। ਦੂਸਰੇ ਪਾਰਟੀਆਂ ਦੇ, ਚਾਹੇ ਹਜੇ ਕਾਂਗਰਸ ਵੱਲੋਂ ਜਾਂ ਬੀਜੇਪੀ ਵੱਲੋਂ ਹਜੇ ਉਮੀਦਵਾਰ ਨਹੀਂ ਆਏ, ਲੇਕਿਨ ਅਕਾਲੀ ਦਲ ਵੱਲੋਂ ਉਮੀਦਵਾਰ ਉਤਾਰੇ ਗਏ, ਲੇਕਿਨ ਜਿਹੜੇ ਉਮੀਦਵਾਰ ਕਲੇਮ ਕਰ ਰਹੇ ਨੇ ਕਾਂਗਰਸ ਤੋਂ, ਉਹਨਾਂ ਨੂੰ ਕਿਵੇਂ ਵੇਖਦੇ ਹੋ ਆਪਣੇ ਮੁਕਾਬਲੇ 'ਚ? ਵੇਖੋ, ਇਸ ਵੇਲੇ ਮੁਕਾਬਲਾ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਸਭ ਤੋਂ ਉੱਤੇ ਸਾਡਾ ਗ੍ਰਾਫ ਹੈ, ਕਿਉਂਕਿ ਅਜੇ ਲੋਕ ਸ਼ੋਅ ਨਹੀਂ ਹੋ ਰਹੇ, ਇਲੈਕਸ਼ਨ ਕੋਡ ਨਹੀਂ ਲੱਗਾ, ਤੁਸੀਂ ਇਲੈਕਸ਼ਨ ਕੋਡ ਲੱਗਣ ਦਿਓ, ਇਹ ਬੰਨ ਟੁੱਟਣਾ ਇਸ ਵਾਰ, ਕਿਉਂਕਿ ਲੋਕਾਂ ਨੇ 10 ਸਾਲ ਦਾ ਬਾਦਲ ਰਾਜ ਦੇਖਿਆ, 4.5 ਸਾਲ ਦਾ ਕੈਪਟਨ ਰਾਜ ਦੇਖਿਆ, ਔਰ ਆਹ 2-3 ਮਹੀਨੇ ਦਾ ਚੰਨੀ ਰਾਜ ਵੀ ਦੇਖ ਲਿਆ। ਲੋਕਾਂ ਨੂੰ ਲਾਰਿਆਂ ਬੁੱਤਿਆਂ ਤੋਂ ਅਤੇ ਝੂਠੇ ਵਾਅਦਿਆਂ ਤੋਂ ਸਵਾਹ ਕੁਛ ਨਹੀਂ ਮਿਲਿਆ, ਲੋਕ ਅੱਕ ਚੁੱਕੇ ਆ, ਲੋਕ ਇੱਕ ਬਦਲਾਅ ਚਾਹ ਰਹੇ ਆ। ਔਰ ਇਹਦੇ ਨਾਲ ਨਾਲ ਇੱਕ ਜਿਹੜੀ ਵੱਡੀ ਗੱਲ ਆ ਜਿਹੜਾ ਕੋਈ ਨਹੀਂ ਕਹਿੰਦਾ, ਇੱਕ ਕਿਸਾਨ ਅੰਦੋਲਨ ਦੀ ਜਿਹੜੀ ਜਿੱਤ ਹੋਈ ਆ ਉਹਦੇ 'ਚ ਇੱਕ ਪੰਜਾਬ 'ਚ ਸਮਾਜਿਕ ਚੇਤਨਾ ਆਈ ਆ, ਜਿਹੜੇ ਸਾਡੇ ਬਜ਼ੁਰਗ ਦੀ ਪਿੰਡਾਂ 'ਚੋਂ ਬਾਹਰ ਨਹੀਂ ਗਏ, ਉਹ ਇੱਕ ਇੱਕ ਸਾਲ ਦਿੱਲੀ ਦੇ ਬਰੂਹਾਂ 'ਤੇ ਬੈਠੇ ਰਹੇ ਆ, ਵਰਲਡ ਲੈਵਲ ਦੇ ਇੰਟਲੈਕਚੁਅਲਸ ਦੀਆਂ ਉਹਨਾਂ ਨੇ ਗੱਲਾਂ ਸੁਣੀਆਂ ਨੇ, ਇੱਕ ਨਵੀਂ ਲੀਡਰਸ਼ਿਪ ਤਿਆਰ ਹੋਈ ਆ, ਔਰ ਬਦਲਾਅ ਜਿਹੜਾ ਜਿਹਦੇ ਪੰਜਾਬ 'ਚ ਆਇਆ, ਅਤੇ ਸਭ ਤੋਂ ਵੱਡਾ ਕਾਰਨ ਉਹਦਾ ਕਿਸਾਨ ਅੰਦੋਲਨ ਹੋਇਆ। ਬਿਲਕੁਲ, ਕਿਸਾਨ ਅੰਦੋਲਨ ਇੱਕ ਬਦਲਾਅ ਹੋਵੇਗਾ, ਔਰ ਆਮ ਆਦਮੀ ਪਾਰਟੀ ਦਾ ਗ੍ਰਾਫ ਜਿਹੜਾ ਉਹ ਤੈਅ ਕਰੇਗਾ ਇਲੈਕਸ਼ਨ ਕਿਵੇਂ ਦੀ ਹੋਊਗੀ। ਇਹ ਗੱਲ ਕਹਿਣਾ ਹੈ ਇੱਕ ਉਮੀਦਵਾਰ ਦਾ, ਨੌਜਵਾਨ ਉਮੀਦਵਾਰ ਸੇਵਾ ਸਿੰਘ ਸੇਖਵਾਂ ਦੇ ਬੇਟੇ ਜਗਰੂਪ ਸਿੰਘ ਸੇਖਵਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ। ਉਹਨਾਂ ਦਾ ਕਹਿਣਾ ਕਿ ਲੋਕਲ ਮੁੱਦੇ ਲੈ ਕੇ ਵੀ ਚੱਲਣਗੇ, ਪਰਿਵਾਰ ਦਾ ਕਹਿਣਾ ਕਿ ਉਹ ਉਸੇ ਤਰ੍ਹਾਂ ਹੀ ਕੈਂਪੇਨ ਚੱਲੇਗੀ ਜਿਵੇਂ ਇੱਕ ਸੇਵਾ ਸਿੰਘ ਸੇਖਵਾਂ ਦੀ, ਉਹਨਾਂ ਦੇ ਪਿਤਾ ਦੀ ਕੈਂਪੇਨ ਚੱਲਦੀ ਸੀ, ਪੂਰਾ ਪਰਿਵਾਰ ਇਸ ਕੈਂਪੇਨ ਦੇ ਵਿੱਚ ਸ਼ਾਮਿਲ ਹੋਊਗਾ, ਔਰ ਘਰ ਘਰ ਜਾ ਕੇ ਜਿਹੜਾ ਇੱਕ ਪ੍ਰਚਾਰ ਕਰੇਗਾ, ਪਾਰਟੀ ਦਾ ਪ੍ਰਚਾਰ, ਫੈਮਿਲੀ ਦਾ ਪ੍ਰਚਾਰ, ਔਰ ਦਾਅਵਾ ਕਰ ਰਹੇ ਨੇ ਵੱਡੀ ਜਿੱਤ ਦਾ। ਕੈਮਰਾਮੈਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ। ਦੇਸ਼ ਦੁਨੀਆ ਦੀ ਹਰ ਖਬਰ ਨਾਲ ਅਪਡੇਟ ਰਹਿਣ ਲਈ ਸਾਡੇ ਜਗਬਾਣੀ ਟੀਵੀ ਦੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰੋ ਔਰ ਦੋਸਤਾਂ ਤੇ ਮਿੱਤਰਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਧੰਨਵਾਦ।